ਸਹਿਜੇ ਮਹਾਰਾਜ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਸੱਜ ਬੈਠੇ ਗੁਰੂ ਰੂਪ ਖਾਲਸਾ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਪ੍ਰਬੰਧਕਾਂ ਦਾ ਧੰਨਵਾਦ ਕਰਦਾ ਅਤੇ ਸਭ ਤੋਂ ਵੱਧ ਡਾਕਟਰ ਸੁਖਪ੍ਰੀਤ ਸਿੰਘ ਜੀ ਉਦੋਂ ਕੇ ਜਿਹੜੇ ਆਪਣਾ ਕੀਮਤੀ ਸਮਾਂ ਕੱਢ ਕੇ ਸਾਨੂੰ ਨਵਾਜਦੇ ਆ, ਪਹਿਲਾਂ ਵੀ ਅਤੇ ਅੱਜ ਵੀ ਹਾਜ਼ਰ। ਬਹੁਤ ਬਹੁਤ ਧੰਨਵਾਦ ਜੀ ਆਇਆਂ ਨੂੰ। ਸ਼ਹਾਦਤ ਗਵਾਹੀ, ਸ਼ਹੀਦ ਜਿਹੜਾ ਆਪਣੇ ਖੂਨ ਦੇ ਨਾਲ ਆਪਣੀ ਜਾਨ ਦੇ ਕੇ ਇਹ ਗਵਾਹੀ ਦਿੰਦਾ। ਸ਼ਹੀਦ ਦਾ ਲਫ਼ਜ਼ ਸੁਣਦਿਆਂ ਹੀ ਹਰ ਸਿੱਖ ਦਾ ਸਿਰ ਸਤਿਕਾਰ ਨਾਲ ਝੁਕ ਜਾਂਦਾ। ਸ਼ਹੀਦ ਕੌਣ? ਪੁਰਾਤਨ ਇਤਿਹਾਸ ਦੇ ਵਿੱਚ, ਹਿੰਦੂ ਇਤਿਹਾਸ ਦੇ ਵਿੱਚ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਇਸ ਧਰਤੀ ਧਰਮਸ਼ਾਲ 'ਤੇ ਆਮਦ ਤੋਂ ਪਹਿਲਾਂ ਸ਼ਹੀਦ ਦਾ ਕੋਈ ਸੰਕਲਪ ਹੀ ਨਹੀਂ ਸੀ, ਸ਼ਹੀਦ ਕੋਈ ਲਫ਼ਜ਼ ਹੀ ਨਹੀਂ ਸੀ। ਕਿਉਂਕਿ ਪੁਰਾਤਨ ਸਮੇਂ 'ਚ ਲੜਾਈ ਦਾ ਮੁੱਖ ਕਾਰਨ ਜਰ ਜੋਰੂ ਜ਼ਮੀਨ ਇਹੀ ਮੰਨਿਆ ਜਾਂਦਾ ਸੀ, ਅਤੇ ਜੇ ਲੜਾਈ ਦਾ ਮੁੱਖ ਕਾਰਨ ਇਹ ਸੀ ਤਾਂ ਫਿਰ ਸ਼ਹੀਦ ਲਫ਼ਜ਼ ਪੈਦਾ ਹੋਣ ਦਾ ਸਵਾਲ ਹੀ ਨਹੀਂ ਸੀ। ਸਿੱਖ ਧਰਮ 'ਚ ਸ਼ਹੀਦ ਬਹੁਤ ਉੱਚ ਪਾਏ ਦੀ ਸ਼ਖਸੀਅਤ ਹੈ, ਪਾਵਨ ਪਵਿੱਤਰ ਅਤੇ ਭਗਤ ਤੋਂ ਵੀ ਉੱਚਾ ਦਰਜਾ ਸ਼ਹੀਦ ਨੂੰ ਦਿੱਤਾ ਗਿਆ। ਕਿਹਨੂੰ ਸ਼ਹੀਦ ਕਹਿ ਸਕਦਾ? ਸ਼ਹੀਦ ਕਹਾਉਣ ਲਈ ਕਿਹੜੀਆਂ ਸ਼ਰਤਾਂ ਪੂਰੀਆਂ ਹੋਣੀਆਂ ਚਾਹੀਦੀਆਂ? ਪਹਿਲੀ ਸ਼ਰਤ ਇਹ ਹੈ ਕਿ ਕਿਸੇ ਐਸੇ ਸਿਧਾਂਤ 'ਤੇ ਮਨੁੱਖ ਖੜਾ ਹੋਵੇ ਜਿਹੜਾ ਸਿਧਾਂਤ ਅਕਾਲ ਪੁਰਖ ਪਰਮਾਤਮਾ ਦੀ ਜ਼ਾਤ ਨਾਲ ਸੰਬੰਧ ਰੱਖਦਾ ਹੋਵੇ ਅਤੇ ਕੁੱਲ ਲੁਕਾਈ ਲਈ ਉਹ ਲਾਗੂ ਹੋਵੇ, ਕਾਤਲ ਲਈ ਉਹ ਸਿਧਾਂਤ ਪੱਕੇ ਤੌਰ 'ਤੇ ਦੁਨੀਆ ਦੇ ਕੁੱਲ ਲੋਕਾਂ ਲਈ ਇੱਕੋ ਜਿਹਾ ਦਰਜਾ ਰੱਖਦਾ ਹੁੰਦਾ। ਦੂਸਰੀ ਗੱਲ ਇਹ ਕਿ ਸ਼ਹੀਦ ਹੋਣ ਵਾਲਾ ਬੜਾ ਬੰਦਾ ਆਪਣੀ ਮਰਜ਼ੀ ਨਾਲ ਸਵੈ ਇੱਛਾ ਨਾਲ ਆਪਣੀ ਜਾਨ ਦੇਣ ਲਈ ਤਿਆਰ ਹੋਵੇ ਅਤੇ ਉਹਨੂੰ ਇਹ ਖੁੱਲ੍ਹ ਹੋਵੇ ਕਿ ਜੇ ਉਹ ਆਪਣਾ ਸਿਧਾਂਤ ਛੱਡ ਦੇਵੇ ਤਾਂ ਉਹਦੀ ਜਾਨ ਬਖਸ਼ੀ ਹੋ ਸਕਦੀ ਹੈ। ਸ਼ਹੀਦ ਹੋਣ ਲਈ ਸਜ਼ਾ ਜ਼ਰੂਰੀ ਨਹੀਂ, ਸਜ਼ਾ ਨਹੀਂ ਹੈ, ਇਹ ਸਵੈ ਇੱਛਾ ਦੇ ਨਾਲ ਆਪਣੀ ਜਾਨ ਦੇਣੀ ਹੈ ਅਤੇ ਕਿਸੇ ਸਿਧਾਂਤ 'ਤੇ ਮੋਹਰ ਲਾਉਣਾ। ਇਹ ਦੋ ਗੱਲਾਂ ਜਿਹੜੀਆਂ ਇਹ ਜ਼ਰੂਰੀ ਤੌਰ 'ਤੇ ਸ਼ਹੀਦ ਲਈ ਹੋਣੀਆਂ ਚਾਹੀਦੀਆਂ। ਇਹਨਾਂ 'ਚੋਂ ਇੱਕ ਗੱਲ ਵੀ ਨਹੀਂ ਹੁੰਦੀ ਤਾਂ ਉਹ ਸ਼ਹੀਦ ਨਹੀਂ ਕਿਹਾ ਜਾ ਸਕਦਾ, ਕੁਰਬਾਨੀ ਭਾਵੇਂ ਕਿੱਡੀ ਵੀ ਮਰਜ਼ੀ ਹੋਵੇ। ਗੁਰੂ ਨਾਨਕ ਦੇਵ ਜੀ ਦੇ ਇਸ ਧਰਤੀ ਧਰਮਸ਼ਾਲ 'ਤੇ ਆਉਣ ਤੋਂ ਪਹਿਲਾਂ ਸ਼ਹੀਦ ਨਹੀਂ ਸੀ ਲਫ਼ਜ਼, ਅਤੇ ਸਿੱਖ ਕੌਮ ਦੇ ਨਾਲ ਸ਼ਹੀਦ ਲਫ਼ਜ਼ ਇਸ ਤਰ੍ਹਾਂ ਜੁੜਿਆ ਕਿ ਸ਼ਹੀਦਾਂ ਦੀਆਂ ਕਤਾਰਾਂ ਲੱਗ ਗਈਆਂ। ਬਹੁਤਾ ਵਿਸਥਾਰ 'ਚ ਨਾ ਜਾਈਏ, ਸਾਹਿਬਜ਼ਾਦਿਆਂ ਦਾ ਦਿਨ ਮਨਾ ਰਹੇ ਹਾਂ, ਸ਼ਹੀਦੀ ਦਿਨ ਮਨਾ ਰਹੇ ਹਾਂ, ਉਹਨਾਂ ਨੂੰ ਯਾਦ ਕਰ ਰਹੇ ਹਾਂ। ਖਾਸ ਕਰਕੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੇ ਖਾਲਸਾ ਪੰਥ ਦੀ ਚੇਤਨਾ ਨੂੰ ਬਹੁਤ ਝੰਜੋੜ ਦਿੱਤਾ, ਇਹਦੀ ਰੂਹ ਨੂੰ ਤੜਪਾ ਕੇ ਰੱਖਿਆ। ਇਹ ਤੜਪ ਸਿੱਖ ਕੌਮ ਦੀ ਖਾਲਸਾ ਪੰਥ ਦੀ ਚੇਤਨਾ ਦਾ ਸਦੀਵੀ ਹਿੱਸਾ ਬਣ ਗਈ। ਇਸੇ ਤੜਪ ਨੂੰ ਲੈ ਕੇ ਬਾਬਾ ਬੰਦਾ ਸਿੰਘ ਬਹਾਦਰ ਨੰਦੇੜ ਤੋਂ ਪੰਜਾਬ ਵੱਲ ਆਇਆ ਅਤੇ ਇਸ ਤੋਂ ਬਾਅਦ ਜਿੰਨੀਆਂ ਵੀ ਲੜਾਈਆਂ ਲੜੀਆਂ ਗਈਆਂ ਉਹਨਾਂ ਵਿੱਚ ਇਹ ਚੇਤਨਾ, ਇਹ ਤੜਪ ਛੋਟੇ ਸਾਹਿਬਜ਼ਾਦਿਆਂ ਦੀ
ਇਹ ਪੇਸ਼ ਪੇਸ਼ ਸੀ ਜੋ 18ਵੀਂ ਸਦੀ ਚ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਤੋਂ ਬਾਅਦ ਘੱਲੂਘਾਰੇ ਵਾਪਰੇ ਗੁਰੂ ਸਾਹਿਬ ਦੇ ਜੋਤੀ ਜੋਤ ਸਮਾਉਣ ਤੋਂ ਲੈ ਕੇ ਸਿੱਖ ਮਿਸਲਾਂ ਦੇ ਰਾਜ ਕਾਇਮ ਕਰਨ ਤੱਕ ਬੇਅੰਤ ਕੁਰਬਾਨੀਆਂ ਬੇਅੰਤ ਸ਼ਹੀਦ ਇਸ ਕੌਮ ਨੇ ਪੈਦਾ ਕੀਤੇ ਉਹ ਏਡੇ ਵੱਡੇ ਘੱਲੂਘਾਰਿਆਂ 'ਚ ਕਿਵੇਂ ਸਾਬਤ ਸੂਰਤ ਰਹਿ ਗਏ ਕੀ ਕਾਰਨ ਸੀ ਕਿ ਸਿੰਘ ਘੋੜਿਆਂ ਦੀਆਂ ਕਾਠੀਆਂ 'ਤੇ ਹੀ ਰਹਿੰਦੇ ਸੀ ਇੱਕ ਵਾਕਿਆ ਛੋਟਾ ਜਿਹਾ ਜਦੋਂ ਛੋਟਾ ਘੱਲੂਘਾਰਾ ਹੋਇਆ ਅਤੇ ਕਿਸੇ ਸਿੰਘ ਦੀ ਲੱਤ ਕੱਟੀ ਗਈ ਸ਼ਾਮ ਹੋਈ ਉਹ ਅਰਦਾਸ ਕਰਦਾ ਰਹਿ ਸਾਹਿਬ ਦਾ ਪਾਠ ਕਰਕੇ ਕਿ ਹੇ ਸੱਚੇ ਪਾਤਸ਼ਾਹ ਆਪ ਜੀ ਦੀ ਅਪਾਰ ਬਖਸ਼ਿਸ਼ ਨਾਲ ਕਿਰਪਾ ਨਾਲ ਚਾਰ ਪਹਿਰ ਦਿਨ ਬੜਾ ਸੁੱਖ ਦਾ ਬਤੀਤ ਹੋਇਆ ਚਾਰ ਪਹਿਰ ਰਾਤ ਆਪ ਜੀ ਦੇ ਹੁਕਮ 'ਚ ਆਈ ਹੈ ਸੁੱਖ ਦੀ ਬਤੀਤ ਹੋਵੇ ਅਤੇ ਕੋਈ ਸੂਈਆ ਸੁਣ ਰਿਹਾ ਸੀ ਉਹ ਤੋਂ ਰਿਹਾ ਨਾ ਗਿਆ ਅਤੇ ਉਹ ਆ ਕੇ ਪੁੱਛਣ ਲੱਗਾ ਕਿ ਭਾਈ ਤੇਰੀ ਲੱਤ ਕੱਟੀਏ ਤੂੰ ਇੰਨੇ ਦੁੱਖ 'ਚ ਦਿਨ ਕੱਟਿਆ ਅਰਦਾਸ ਕਰ ਰਿਹਾ ਕਿ ਦਿਨ ਸੁੱਖ ਦਾ ਬਤੀਤ ਹੋਇਆ ਅਤੇ ਰਾਤ ਆਪ ਜੀ ਦੇ ਹੁਕਮ ਜਾਈਏ ਸੁੱਖ ਦੀ ਬਤੀਤ ਹੋਵੇ ਅਤੇ ਜੇ ਇਹ ਸੁੱਖ ਹੈ ਫਿਰ ਤੁਹਾਨੂੰ ਕਦੀ ਦੁੱਖ ਨਹੀਂ ਹੁੰਦਾ ਉਹ ਕਹਿੰਦਾ ਨਹੀਂ ਸਾਨੂੰ ਕਦੀ ਦੁੱਖ ਨਹੀਂ ਹੁੰਦਾ ਖਾਲਸਾ ਪੰਥ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦਾ ਗੁਰੂ ਲਿਵ ਨਾਲ ਜੁੜਿਆ ਰਹਿੰਦਾ ਇਹਨੂੰ ਕਦੀ ਦੁੱਖ ਹੁੰਦਾ ਹੀ ਨਹੀਂ ਉਹ ਕਹਿੰਦਾ ਕਦੀ ਹੁੰਦਾ ਵੀ ਹੈ ਕਹਿੰਦਾ ਹਾਂ ਕਦੀ ਹੁੰਦਾ ਅਤੇ ਉਸ ਹੋਣ ਦੇ ਡਰ ਨਾਲ ਹੀ ਅਸੀਂ ਕੰਬ ਜਾਈਦਾ ਉਸ ਡਰ ਨਾਲ ਉਹ ਕਹਿੰਦਾ ਅਜੀਬ ਗੱਲ ਹੈ ਇੱਕ ਪਾਸੇ ਤੁਹਾਨੂੰ ਡਰ ਹੁੰਦਾ ਹੀ ਨਹੀਂ ਦੂਜੇ ਪਾਸੇ ਤੁਸੀਂ ਡਰ ਦੇ ਖਿਆਲ ਨਾਲ ਹੀ ਕੰਬ ਜਾਂਦੇ ਹਾਂ ਉਹ ਕਿਹੜਾ ਡਰ ਹੈ ਸ਼ਾਇਦ ਉਹ ਕਹਿੰਦਾ ਸਾਡਾ ਇਹ ਡਰ ਹੈ ਸਾਤੋਂ ਕਿਤੇ ਸਿੱਖੀ ਨਾ ਚਲੇ ਜਾਵੇ ਜਦੋਂ ਸਿੱਖੀ ਜਾਣ ਦਾ ਖਿਆਲ ਸਾਡੇ ਮਨ 'ਚ ਆਉਂਦਾ ਨਾ ਕਿ ਸਾਡੀ ਸਿੱਖੀ ਕੇਸਾਂ ਸਵਾਸਾਂ ਨਾਲ ਨਿਭ ਜਾਏ ਇਹ ਸਾਡੀ ਅਰਦਾਸ ਹੈ ਅਤੇ ਜਦੋਂ ਇਹ ਨਾ ਨਿਭਣ ਦੀ ਗੱਲ ਸਾਡੇ ਮਨ 'ਚ ਕਿਤੇ ਆ ਜਾਏ ਫਿਰ ਸਾਨੂੰ ਡਰ ਅੱਜ ਜੋ ਹਾਲਾਤ ਦੇਖਦੇ ਹਾਂ ਇਹ ਕਿਉਂ ਇਸ ਤਰ੍ਹਾਂ ਹੈਗੇ ਜਦੋਂ ਧਰਮਾਂ ਦਾ ਕੌਮਾਂ ਦਾ ਮਨੋਵਿਗਿਆਨਕ ਵਿਸ਼ਲੇਸ਼ਣ ਕਰਦੇ ਹਾਂ ਸਾਈਕੋਲੋਜੀਕਲ ਸਟੱਡੀ ਕਰਦੇ ਹਾਂ ਤਾਂ ਇੱਕ ਗੱਲ ਸਾਹਮਣੇ ਆਉਂਦੀ ਹੈ ਕੁੱਲ ਦੁਨੀਆ ਦੇ ਧਰਮ ਪੜ੍ਹੀਏ ਇਤਿਹਾਸ ਪੜ੍ਹੀਏ ਕੌਮਾਂ ਦੇ ਇਤਿਹਾਸ ਪੜ੍ਹੀਏ ਇੱਕ ਗੱਲ ਸਾਫ਼ ਨਜ਼ਰ ਆਉਂਦੀ ਹੈ ਕਿ ਜਿੰਨੀ ਦੇਰ ਤੱਕ ਕਿਸੇ ਵੀ ਧਾਰਮਿਕ ਜਥੇਬੰਦੀ 'ਚ ਕਿਸੇ ਵੀ ਕੌਮ 'ਚ ਉਹਦੀ ਚੇਤਨਾ 'ਚ ਉਸ ਕੌਮ ਦੇ ਰਹਿਬਰ ਦੀ ਗੁਰੂ ਦੀ ਲਿਵ ਜਿਹੜੀ ਹੈ ਉਹ ਜਿੰਨੀ ਦੇਰ ਤੱਕ ਕੌਮ ਦੀ ਚੇਤਨਾ ਦਾ ਹਿੱਸਾ ਬਣੀ ਰਹਿੰਦੀ ਹੈ ਗੁਰੂ ਲਿਵ ਨਾਲ ਕੌਮ ਜੁੜੀ ਰਹਿੰਦੀ ਹੈ ਉਨੀ ਦੇਰ ਤੱਕ ਉਹ ਚੜ੍ਹਦੀ ਕਲਾ 'ਚ ਰਹਿੰਦੀ ਹੈ ਅਤੇ ਜਿਉਂ ਜਿਉਂ ਗੁਰੂ ਲਿਵ ਨਾਲੋਂ ਧਰਮ ਦਾ ਅਨੁਆਈ ਟੁੱਟਦਾ ਦੂਰ ਹੁੰਦਾ ਤਿਉਂ ਤਿਉਂ ਉਹਦੀ ਚੜ੍ਹਦੀ ਕਲਾ ਵੀ ਖਤਮ ਹੁੰਦੀ ਜਾਂਦੀ ਹੈ ਐਸਾ ਪ੍ਰਭਾਵ ਸਿੱਖ ਕੌਮ 'ਚ ਬਾਕੀ ਕੌਮਾਂ ਨਾਲੋਂ ਕਿਤੇ ਵੱਧ ਦੇਖਿਆ ਜਾ ਸਕਦਾ ਕੀ ਕਾਰਨ ਹੈ ਕਿ ਇੰਨਾ ਕੁਛ ਕਰਨ ਦੇ ਬਾਵਜੂਦ ਵੀ ਅਸੀਂ ਉਹ ਕੁਛ ਪ੍ਰਾਪਤ ਨਹੀਂ ਕਰ ਰਹੇ ਜੋ ਕੁਛ ਹੋਣਾ ਚਾਹੀਦਾ ਉਹਦਾ ਮੇਨ ਕਾਰਨ ਇਹੋ ਹੀ ਹੈ ਅਸੀਂ ਇਤਿਹਾਸ ਨੂੰ ਜਾਣਦੇ ਜ਼ਰੂਰ ਹਾਂ ਅਸੀਂ ਧਰਮ ਨੂੰ ਜਾਣਦੇ ਜ਼ਰੂਰ ਹਾਂ ਅਸੀਂ ਮਹਿਸੂਸ ਨਹੀਂ ਕਰਦੇ ਜਾਣਨਾ ਹੋਰ ਗੱਲ ਹੈ ਮਹਿਸੂਸ ਕਰਨਾ ਹੋਰ ਗੱਲ ਹੈ ਅਤੇ ਇਹ ਗੱਲ ਵੀ ਦੇਖੀ ਗਈ ਹੈ ਕਿ ਜਿਹੜਾ ਮਨੁੱਖ ਮਹਿਸੂਸ ਕਰੇਗਾ ਨਾ ਉਹਨੂੰ ਕਹਿਣ ਦੀ ਲੋੜ ਨਹੀਂ ਉਹ ਆਪ ਹੀ ਜਾਏਗਾ ਅਤੇ ਆਪ ਹੀ ਇਸ ਰਾਹ 'ਤੇ ਤੁਰੇਗਾ ਇਹ ਮੇਰਾ ਵਿਸ਼ਵਾਸ ਹੈ
इतिहास पढ़न तो असी उही दूर जाने हैं। कोई सानू इस तरह दस दे सुन लें, सुन के भी इन्ना कर दें जिवें कान रासन दा एक घटना का पता लग गया, वो मैं तुहानू सुनाती, तुसी गांह सुनाती, तो उन्ने के नाल ही अपने मन नू तसली दे ले। पर जरा सोचिए कि 7 ते 9 साल दे, माफ करना, बालक कह सकते हैं, वो नीहां च चिणे जा रहा है, वो की महसूस करते हैं अपने बाबे की गल, अपने पड़दादे की गल, उन्हां दी चेतना का हिस्सा, अपने बाप की गल, तो फिर वो चढ़दी कला च असी महसूस करांगे, फिर जरूर चढ़दी कला च जावांगे। अज दा नौजवान भावें इतिहास तो दूर जा रहा, भावें सिखी तो दूर जा रहा, उहदे कई कारण हैगे। वड्डा कारण यह है कि असी उहनां दे सवालां दे जवाब नहीं दे सकते, क्योंकि पढ़िया लिखिया मनुख बच्चा जदों सवाल करता है तो जिन्हें सवाल करता उहदे च कसूर हो सकता कि उहदा जवाब देने दे समर्थ नहीं, तो जिन्नी देर तक असी कन्विंसिंग जवाब ना दे सकीए उन्नी देर तक वह मनन नूं तैयार नहीं होंदा, तो फिर कसूर कुछ अपना भी होया, साडा भी होया। पर फिर भी यह सारा कुछ देखते हुए भी एक छोटी जी घटना कि जसा सिंह आलूवालिया महाराजा उहदे जीवन संबंधी कि उहनूं जदों वह शरीर छड्डन लग्या तो कुछ सरदार इकट्ठे होकर उहदे कोल गए, अरदास करिए तुसी तंदुरुस्त हो जावो क्योंकि खालसा पंथ नूं तुहाडी बहुत लोड़ है, ते जसा सिंह होणा ने जवाब दिता कि अपनी भुल सुधारो, खालसा पंथ नूं किसे दी लोड़ नहीं, खालसा पंथ दी लोड़ सानू है। कई वारी सुनदे हां खालसा पंथ का की बनूगा, सिखी का की बनूगा, कोई नहीं सुनिया अज तक मैं कहिंदा कि मेरा की बनूगा। खालसा पंथ किते नहीं जान लग्या, जिस महाबली सूरमे का यह पंथ है जिन्हें साजिया वो पेश पेश है, ये साडियां त्रुटियां साडे कर्म है कि असी उस पाए दे नहीं हो सके जिस पाए दे उन्हें सानू बनाया सी, पर फिर भी मेरा यह विश्वास है कि अज का नौजवान बहुत छेती अपने अतीत च होईयां भुलां ते पछतावे दे हंझू बहाउंदा होया अपने गुरु के नाँ ते कुरबान होने लई एक बारी फिर उठेगा। यह गुरु ते भरोसा है, मेरा यह विश्वास है। भाई साहब मेरा ख्याल तैयारी कर लिया, समाप्त कर दिया। इन्हीं एक बेनतियां प्रवान करना, होइयां फुलां दी माफी। वाहिगुरु जी का खालसा, वाहिगुरु जी की फतेह।